Non si può mangiare per file parallele. Accha, me che tanto se è strada si può prendere doppio senso. Yani che due track, ne ek track te jaan wale ne, ek te aun wale ne. Per file parallele ki hoya, file hoya lines. Yani che chokhiyan kataran, ek tu zyada, theek hai? Parallele kataran de vich, theek hai? Yani che linea vich kataran tartib na ho, jis tartib na kataran chal sakdiyan. Accha, hun ichha hai do track ne. ਅਸੀਂ ਤੇ ਕਿਸ ਤਰ੍ਹਾਂ ਫਿਲ ਪੈਰਾਲੈਲ ਚੱਲਾਂਗੇ ਹੁਣ ਇੱਕ ਟਰੈਕ ਵਿੱਚ ਅਸੀਂ ਦੋ ਕਤਾਰਾਂ ਇਸ ਤਰ੍ਹਾਂ ਤੇ ਬਣਾ ਹੀ ਨਹੀਂ ਸਕਦੇ ਆ ਕਿ ਇੱਕ ਕਤਾਰ ਇੱਥੇ ਚਲਦੀ ਹੋਵੇ ਇਸ ਤਰ੍ਹਾਂ ਠੀਕ ਹੈ ਇਹ ਤੁਸੀਂ ਕਰ ਨਹੀਂ ਸਕਦੇ ਠੀਕ ਹੈ ਤੇ ਕੀ ਸਮਝੇ ਫਿਰ ਅਸੀਂ ਕਿ ਇਹਦੇ ਉੱਤੇ ਪੈਰਾਲੈਲ ਅਸੀਂ ਨਹੀਂ ਚੱਲ ਸਕਦੇ ਅੱਛਾ ਉਹਨਾਂ ਤੱਕ ਹੁਣ ਇੱਕ ਟਰੈਕ ਹੈ ਇਹਦੇ ਤੇ ਇੱਧਰ ਜਾਣ ਵਾਲੇ ਨੇ ਇੱਧਰ ਆਉਣ ਵਾਲੇ ਨੇ ਠੀਕ ਹੈ ਜੀ ਦੋ ਪੀਓ 2 ਹੈ ਇਹਨੂੰ ਆਉਂਦੇ ਆ ਠੀਕ ਹੈ ਜੀ ਆਉਣਾ ਹੈ ਜਾਣਾ ਹੈ ਤੇ ਆਉਣਾ ਠੀਕ ਹੈ ਅੱਛਾ ਉਹ ਪਹਿਲੇ ਨੇ ਨੋਨ ਸੀ ਪੂ ਮਰ ਚਾਰ ਹੈ ਤੁਸੀਂ ਨਹੀਂ ਚੱਲ ਸਕਦੇ ਫਿਰ ਫਿਲ ਪੈਰਾਲੈਲ ਠੀਕ ਹੈ ਕਿਉਂ ਨਹੀਂ ਚੱਲ ਸਕਦੇ ਉਹਦੀ ਵਜ੍ਹਾ ਇਹ ਕਿ ਟਰੈਕ ਸਿਰਫ ਦੋ ਨੇ ਇੱਕ ਜਾਣ ਵਾਲਾ ਹੈ ਇੱਕ ਆਉਣ ਵਾਲਾ ਹੈ ਫਿਲਿਆਂ ਦਾ ਜ਼ਿਆਦਾ ਨੂੰ ਜ਼ਿਆਦਾ ਕਤਾਰਾਂ ਨਹੀਂ ਚੱਲ ਸਕਦੀਆਂ ਹੁਣ ਇੱਕ ਟਰੈਕ ਨੂੰ ਤੁਸੀਂ ਸਿਰਫ ਇੱਕ ਹੀ ਲਾਈਨ ਚੱਲ ਸਕਦੀ ਨਾ ਗੱਡੀਆਂ ਦੀ ਫਿਲੇ ਤਾਂ ਨਹੀਂ ਨਾ ਚੱਲ ਸਕਦੀ ਇੱਕ ਲਾਈਨ ਚੱਲ ਸਕਦੀ ਹੈ ਕਤਾਰਾਂ ਦੇ ਵਿੱਚ ਲੇਕਿਨ ਉਹਦਾ ਫਿਲ ਹੈ ਯਾਨੀ ਕਿ ਜ਼ਿਆਦਾ ਕਤਾਰਾਂ ਕਿਸ ਤਰ੍ਹਾਂ ਹੋਣ ਬਣਦੀਆਂ ਇੱਕ ਇੱਥੇ ਚੱਲੇ ਦੀ ਲਾਈਨ ਇੱਕ ਇੱਥੇ ਚੱਲੇ ਦੀ ਯਾਨੀ ਕਿ ਇਸ ਤਰ੍ਹਾਂ ਕੀ ਬਣ ਗਿਆ ਯਾਨੀ ਕਿ ਇੱਕ ਲਾਈਨ ਇੱਕ ਟਰੈਕ ਦੇ ਵਿੱਚ ਦੋ ਕਤਾਰਾਂ ਬਣ ਜਾਣਦੀਆਂ ਫਿਲੇ ਪੈਰਾਲੈਲ ਨੂੰ ਆਖਾਂਗੇ ਨਹੀਂ ਇਸ ਤਰ੍ਹਾਂ ਨਹੀਂ ਚੱਲ ਸਕਦੀਆਂ ਸਮਝਦੇ ਹੋ ਕੋਨਾ ਉਹਦੀ ਵਜ੍ਹਾ ਇਹ ਹੈ ਕਿ ਇੱਕ ਟਰੈਕ ਦੇ ਵਿੱਚ ਹਮੇਸ਼ਾ 16 ਫਿਲਾ ਪੂਚਰ ਕੋਲਾਰੇ ਹੋ ਸਕਦਾ ਹੈ ਜਿਹਦਾ ਕਾਨੂੰਨ ਦੇ ਮੁਤਾਬਕ ਠੀਕ ਹੈ ਜੀ ਅੱਛਾ ਸਤਰਾ ਦਾ ਟਰੈਕ ਕੁਰਸੀ ਹੈ ਪਿੱਛੇ ਅਸਾਂ ਪੜਿਆ ਦੋ ਕੁਰਸੀ ਇੱਥੇ ਹੁਣ ਅਸੀਂ ਪੜਨੇ ਆ ਟਰੈਕ ਕੁਰਸੀ ਹੈ ਟਰੈਕ ਕੁਰਸੀ ਹੈ ਕੀ ਦੇ ਇੱਕ ਜਾਣ ਵਾਲਾ ਇੱਕ ਆਉਣ ਵਾਲਾ ਠੀਕ ਹੈ ਜੀ ਇੱਧਰ ਟੁਰ ਜਾਂਦੇ ਇੱਧਰ ਆ ਜਾਂਦੇ ਠੀਕ ਹੈ ਇੱਥੇ ਵਿੱਚ ਆ ਜਾ ਟਰੈਕ ਹੀ ਕੀ ਹੋਇਆ ਵਿੱਚ ਆ ਟਰੈਕ ਇਹ ਕਿ ਅਗਰ ਜਿਸ ਟਾਈਮ ਓਵਰਟੇਕ ਕਰਨਾ ਫਰਜ਼ ਕਰੋ ਫਾਰ ਐਗਜ਼ਾਮਪਲ ਓਵਰਟੇਕ ਕਰਦਾ ਕੌਣ ਜਿਹੜੇ ਇੱਧਰ ਆਏ ਪਏ ਹੁੰਦੇ ਨੇ ਇੱਥੇ ਜਾਣ ਦੇ ਓਵਰਟੇਕ ਕਰਕੇ ਅਗਾਂਹ ਟੁਰ ਜਾਂਦੇ ਯਾਨੀ ਕਿ ਇਸ ਗੱਡੀ ਨੂੰ ਓਵਰਟੇਕ ਕਰਨ ਦੇ ਠੀਕ ਹੈ ਜੀ ਇਹ ਫਿਰ ਓਵਰਟੇਕ ਕਰ ਲਿਆ ਫਿਰ ਜਿਉਂ ਆ ਰਹੇ ਨੇ ਹੈ ਇੱਥੋਂ ਗੱਡੀ ਆਈ ਹੈ ਉਹਨੇ ਇੱਥੇ ਇੰਟਰ ਹੋਣਾ ਓਵਰਟੇਕ ਕਰਨਾ ਸਿੱਧਾ ਜਾਣਾ ਯਾਨੀ ਕਿ ਵਿਚਲਾ ਦੋਵੇਂ ਟਰੈਕ ਪਰਲਾ ਵੀ ਇਸਤੇਮਾਲ ਕਰ ਸਕਦਾ ਉਰਲਾ ਵੀ ਇਸਤੇਮਾਲ ਕਰਦਾ ਸੋਰ ਪਾਸ ਵਾਸਤੇ ਓਵਰਟੇਕ ਵਾਸਤੇ ਠੀਕ ਹੈ ਇੱਕ ਜਾਣ ਵਾਲਾ ਇੱਕ ਟਰੈਕ ਉਹਨਾਂ ਵਿਚਕਾਰਲਾ ਦੋਵੇਂ ਯੂਜ਼ ਕਰਦੇ ਮਿਕਸ ਓਵਰਟੇਕ ਵਾਸਤੇ ਸੋ ਉਹਨਾਂ ਤਰ੍ਹਾਂ ਦਾ ਟਰੈਕ ਕੁਰਸੀ ਹੈ ਅੱਧੋ ਪੀ ਸੈਂਸ ਦੀ ਮਾਤਿਆ ਇੱਕ ਸੜਕ ਹੈ ਜਿਹਦੇ ਉੱਤੇ ਤ੍ਰੈ ਟਰੈਕ ਨੇ ਟੂ ਸਾਈਡਡ ਟ੍ਰੈਫਿਕ ਚੱਲਦੀ ਹੈ ਕੋਮਨ ਫਿਗੂਰਾ ਜਿਸ ਤਰ੍ਹਾਂ ਫਿਗੂਰ ਹੈ ਜਿਸ ਤਰ੍ਹਾਂ ਸਾਹਿਬ ਵੇਖਿਆ ਸੀ ਠੀਕ ਹੈ ਜੀ ਤ੍ਰੈ ਕੁਰਸੀ ਹੈ ਟੂ ਸਾਈਡਡ ਲੇ ਕੁਰਸੀ ਦੀ ਦੇਸਤਰਾ ਲੇ ਕੁਰਸੀ ਦੀ ਦੇਸਤਰਾ ਇਹ ਵੀ ਸਨਿਸਤਰਾ ਸੋਨੋ ਰਿਜ਼ਰਵਾ ਤੇ ਪਿਰਲਾ ਮਾਰਚਾ ਨੋਰਮਲ ਹੈ ਮਾਰਚਾ ਨੋਰਮਲ ਹੈ ਠੀਕ ਹੈ ਜੀ ਲੈ ਕੁਰਸੀ ਦੀ ਦੇਸਤਰਾ ਵਾਲਾ ਜਿਹੜਾ ਵੇ ਯਾਨੀ ਕਿ ਜਿਹੜੇ ਦੋ ਟਰੈਕ ਨੇ ਸੁਨਹਿਰੀ ਦਰਵਾਜ਼ੇ ਮਹਿਸੂਸ ਕੀਤੇ ਨੇ ਪਹਿਲਾਂ ਮਾਰਚਾ ਨੋਰਮਲ ਹੈ ਨਾਰਮਲੀ ਚੱਲਣ ਵਾਸਤੇ ਕੋਈ ਦੀ ਚੈਂਟਰਾਲ ਹੈ ਜਿਹੜਾ ਸੈਂਟਰ ਵਾਲਾ ਜਿਹੜਾ ਮੈਂ ਕਿਹਾ ਯਾਨੀ ਕਿ ਜਿਹੜਾ ਐਲਾ ਜਿਹੜਾ ਸੈਂਟਰ ਆ ਇਹ ਕਿਸ ਵਾਸਤੇ ਵੇ ਕੋਈ ਦੀ ਚੈਂਟਰਾਲ ਹੈ ਸੋਲੋ ਫੇਰੀ ਸੁਰਪਾਸੋ ਸਿਰਫ ਔਰ ਸਿਰਫ ਓਵਰਟੇਕ ਵਾਸਤੇ ਕਿਹਨਾਂ ਵਾਸਤੇ ਨਹੀਂ ਇੰਤਰਾਮ ਵੀ ਸੈਂਸੀ ਦੋਨੋਂ ਸਾਈਡਾਂ ਵਾਸਤੇ ਠੀਕ ਹੈ ਜੀ ਦੋਨੋਂ ਸਾਈਡਾਂ ਵਾਸਤੇ ਸਿਰਫ ਜਿਹੜਾ ਸੈਂਟਰ ਆ ਸਿਰਫ ਓਵਰਟੇਕ ਵਾਸਤੇ ਨੋਨ ਟੂ ਮਰ ਚਾਰ ਹੈ ਫਿਰ ਫੀਲੇ ਪੈਰਾਲੈਲ ਹੈ ਸੇਮ ਟੂ ਸੇਮ ਗੱਲ ਹੈ ਕਿਉਂਕਿ ਸਿਰਫ ਦੋ ਟਰੈਕ ਨੇ ਚੱਲਣਾ ਹੈ ਜਿਹਨਾਂ ਤੁਸੀਂ ਫੀਲੇ ਪੈਰਾਲੈਲ ਨਹੀਂ ਚੱਲ ਸਕਦੇ ਜਿਸ ਤਰ੍ਹਾਂ ਆਪਾਂ ਪਿੱਛੇ ਸਮਝਿਆ ਯਾਨੀ ਕਿ ਕਤਾਰਾਂ ਵਿੱਚ ਨਹੀਂ ਚੱਲ ਸਕਦੇ ਸੀ ਹੈ ਅੱਛਾ ਹੁਣ ਇਹ ਵੇਖਿਓ ਇਹ ਚਾਰ ਟਰੈਕ ਨੇ ਸਤਰਾਦਾ ਕੁਆਤਰੋ ਕੁਰਸੀ ਚਾਰ ਟਰੈਕ ਕਿਸ ਤਰ੍ਹਾਂ ਚਾਰ ਨੇ ਇੱਕ ਦੋ ਤ੍ਰੈ ਚਾਰ ਇੱਕ ਯਾਦ ਰੱਖਣਾ ਕਾਰੀ ਜਾਤ ਹੈ ਕਿ ਇੱਥੋਂ ਲੈ ਕੇ ਇਸ ਲਾਈਨ ਤੱਕ ਇੱਕ ਕਾਰੀ ਜਾਤ ਹੈ ਇਹਨੂੰ ਉਹਨਾਂ ਤਕਸੀਮ ਕੀਤੇ ਆ ਚੌਂ ਕਰ ਜਾਤਿਆਂ ਤੇ ਚੌਂ ਟਰੈਕਾਂ ਤੇ ਅਦੋ ਪੀ ਸੈਂਸੋ ਠੀਕ ਹੈ ਸੁਸਤਰਾਦਾ ਅਦੂਏ ਕੁਰਸੀ ਹੈ ਸੁਸਤਰਾਦਾ ਅਦੂਏ ਕੁਰਸੀ ਹੈ ਫਿਰ ਉਨੀ ਸੈਂਸੋ ਦੀ ਮਾਰਚਾ ਦੂਏ ਕੁਰਸੀ ਕੀ ਹੋ ਗਿਆ ਦੋ ਟਰੈਕ ਇੱਕ ਦੋ ਇੱਕ ਦੋ ਯਾਨੀ ਕਿ ਉੱਤੇ ਵੀ ਦੋ ਟਰੈਕ ਨੇ ਥੱਲੇ ਵੀ ਦੋ ਟਰੈਕ ਨੇ ਫਿਰ ਸੈਂਸੋ ਦੀ ਮਾਰਚਾ ਇੱਕ ਸੀਮਤ ਯਾਨੀ ਕਿ ਇਹ ਦੋ ਜਾਣ ਵਾਲੇ ਨੇ ਇਹਨਾਂ ਦੋ ਤੁਸੀਂ ਜਾਣਦੇ ਇਹਨਾਂ ਦੋ ਤੁਸੀਂ ਆਵਾਂਦੇ ਸਮਝੇ ਯਾਨੀ ਕਿ ਦੋ ਜਾਣ ਵਾਲੇ ਨੇ ਦੋ ਹੀ ਆਉਣ ਵਾਲੇ ਦੋ ਪੀਓ ਸੈਂਸ ਹੋਏ ਫਿਰ ਉਨੀ ਸੈਂਸ ਦੀ ਮਾਰਚਾ ਚਲਤੇ ਤਰਫ ਠੀਕ ਹੈ ਜੀ ਕੋਮਨ ਫਿਗੂਰਾ ਜਿਸ ਤਰ੍ਹਾਂ ਫਿਗੂਰਾ ਚ ਈ ਵਹੀਕਲ ਜਾਂ ਮੋਟਰ ਜਿਹੜੀਆਂ ਗੱਡੀਆਂ ਮੋਟਰ ਵਾਲੀਆਂ ਨੇ ਦੇਵੋ ਨੂੰ ਫਿਰ ਕੋਰੇ ਦੇ ਲਾਜ਼ਮੀ ਚੱਲਣ ਠੀਕ ਹੈ ਜੀ ਫਿਰ ਕੋਰੇ ਦੇ ਲਾਜ਼ਮੀ ਚੱਲਣ
la corsia più libera a destra. ਜਿਹੜਾ ਆਜ਼ਾਦ ਟਰੈਕ ਹੈ ਦਿਸ ਰਿਹਾ ਗੱਡੀਆਂ ਉਹਨਾਂ ਦੇ ਚੱਲਣਾ ਠੀਕ ਹੈ ਜੀ ਹਮੇਸ਼ਾ ਅਸੀਂ ਸ਼ੁਰੂ ਤੋਂ ਪੜਿਆ ਕਿ ਦਿਸ ਰਿਹਾ ਦੇ ਉੱਤੇ ਗੱਡੀਆਂ ਜਿਹੜੀਆਂ ਨੇ ਚੱਲਦੀਆਂ ਜਿਹੜਾ ਦਿਸ ਰਿਹਾ ਟਰੈਕ ਹੈ ਜੇ ਇਹਨਾਂ ਵਾਲੇ ਤੇ ਇਹਨਾਂ ਇਸ ਤੇ ਚੱਲਣਾ ਜੋ ਉਤਲੇ ਵਾਲਾ ਤੇ ਉਹਨਾਂ ਇਸ ਤੇ ਚੱਲਣਾ ਇਹ ਜਿਹੜੇ ਹੋਣ ਤੇ ਕਈ ਵਾਸਤੇ ਟਰੈਕ ਹੋਣਗੇ ਉਹ ਓਵਰਟੇਕ ਕਰਨ ਵਾਸਤੇ ਹੋਣਗੇ ਠੀਕ ਹੈ ਉਹ ਅਸੀਂ ਨਰਮੀ ਦੇ ਚੱਲ ਰਹੇ ਹਾਂ ਇੱਥੇ ਸਾਡੇ ਅੱਗੇ ਸਮਝ ਲਓ ਗੱਡੀ ਆ ਗਈ ਠੀਕ ਹੈ ਇਹ ਸਾਡੇ ਸਾਹਮਣੇ ਗੱਡੀ ਹੈ ਉਹ ਅਸੀਂ ਕੀ ਕਰਨਾ ਅਸੀਂ ਇੱਥੋਂ ਪੈਂਦੇ ਹਾਂ ਨਰਮੀ ਅਸੀਂ ਦਿਸ ਰਿਹਾ ਚੱਲ ਰਹੇ ਹਾਂ ਦਿਸ ਰਿਹਾ ਹੁੰਦੇ ਆ ਹੁਣ ਅੱਗੇ ਗੱਡੀ ਅਸੀਂ ਕੀ ਕਰਨਾ ਉਤਲੇ ਟੁਰ ਜਾਣਾ ਓਵਰਟੇਕ ਕਰਾਂਗੇ ਇਹਨੂੰ ਓਵਰਟੇਕ ਕਰਕੇ ਇਸੇ ਤਰ੍ਹਾਂ ਸਿੱਧਾ ਗਾ ਨਿਕਲ ਜਾਣਾ ਠੀਕ ਹੈ ਇਸੇ ਤਰ੍ਹਾਂ ਸਮਝ ਲਓ ਵੀ ਅੱਗੇ ਗੱਡੀ ਆ ਗਈ ਠੀਕ ਹੈ ਅੱਗੇ ਗੱਡੀ ਆ ਗਈ ਆ ਗੱਡੀ ਆ ਗਈ ਅਸੀਂ ਹੁਣ ਕੀ ਕਰਨਾ ਅਸੀਂ ਇੱਥੋਂ ਘੁੰਮਦੇ ਹਾਂ ਅਸਾਂ ਕੀ ਕਰਨਾ ਇੱਥੋਂ ਇੰਝ ਆਪਣੇ ਸਨਿਸਤਰ ਵਾਲੇ ਟਰੈਕ ਵਿੱਚ ਆਵਾਂਗੇ ਸਨਿਸਤਰ ਵਾਲੇ ਵਿੱਚ ਫਿਰ ਵਾਪਸ ਜਾਵਾਂਗੇ ਫਿਰ ਅਸੀਂ ਸਿੱਧਾ ਟੁਰ ਜਾਵਾਂਗੇ ਯਾਨੀ ਕਿਹਨੂੰ ਓਵਰਟੇਕ ਕਰਵਾਉਂਦੇ ਯਾਨੀ ਕਿ ਸਨਿਸਤਰ ਵਾਲੇ ਦੋਵੇਂ ਟਰੈਕ ਤੇ ਨੇ ਓਵਰ ਉਹ ਸਰਪਸ ਵਾਸਤੇ ਨੇ ਤੇ ਨਾਰਮਲੀ ਟੂਟੀ ਵਹੀਕਲ ਸਰਕੂਲਰ ਜਿਸ ਤਰ੍ਹਾਂ ਯਾਨੀ ਕਿ ਦੋ ਨੰਬਰ ਤੇ ਆਉ ਦੂਜਾ ਮੈਂ ਇੱਕ ਨੰਬਰ ਲਿਖਿਆ ਯਾਨੀ ਕਿ ਜਿਸ ਤਰ੍ਹਾਂ ਟਰੈਕ ਨੂੰ ਨਾਰਮਲੀ ਚੱਲੀਦਾ ਠੀਕ ਹੈ ਜੀ ਦਾ ਕੋਰਸੀਆ ਦੀ ਸਨਿਸਤਰਾ ਪੂਰਾ ਸਰੇਂ ਕੇ ਜਾ ਤੋ ਜਿਹੜਾ ਸਨਿਸਤਰਾ ਵਾਲਾ ਯਾਨੀ ਕਿ ਜਿਹੜਾ ਸੈਂਟਰ ਦੇ ਵਿੱਚ ਆ ਸਨਿਸਤਰਾ ਜੇ ਅਗਰ ਪਰਲੀ ਸਾਈਡ ਚੱਲ ਜਾਈਏ ਤਾਂ ਸਾਡਾ ਇਹ ਸਨਿਸਤਰਾ ਬਣੇਗਾ ਪੂਰਾ ਸਰੇਂ ਕੇ ਜਾ ਤਾਂ ਬਿਜ਼ੀ ਹੋ ਸਕਦਾ ਦੀ ਨੋਰਮਾ 100 ਤੇ ਲਿਲ ਸਰਪਾਸੋ ਕਾਨੂੰਨ ਦੇ ਮੁਤਾਬਕ 100 ਤੇ ਲਿਲ ਸਰਪਾਸੋ ਸਿਰਫ ਓਵਰਟੇਕ ਵਾਸਤੇ ਯਾਨੀ ਕਿ ਸਨਿਸਤਰਾ ਵਾਲਾ ਟਰੈਕ ਜਿਹੜਾ ਸਿਰਫ ਔਰ ਸਿਰਫ ਓਵਰਟੇਕ ਵਾਸਤੇ ਸਮਾਰਟ ਹੋ ਕੇ ਦਾ ਠੀਕ ਹੈ ਜੀ ਇੱਥੇ ਇਸ ਕੰਡੀਸ਼ਨ ਦੇ ਦੋ ਸਨਿਸਤਰਾ ਵਾਲੇ ਟਰੈਕ ਨੇ ਜੇ ਅਸੀਂ ਇੱਧਰ ਕੋ ਚੱਲਨੇ ਆ ਨਾ ਜਿਸ ਤਰ੍ਹਾਂ ਇੱਥੇ ਮੈਂ ਆਖਿਆ ਇਸ ਸਪੀਡ ਤੇ ਵੀ ਚੱਲਨੇ ਵਾਸਤੇ ਤੇ ਸਨਿਸਤਰਾ ਬਣੇਗਾ ਤੇ ਜੇ ਅਗਰ ਅਸੀਂ ਇੱਥੇ ਕੋ ਚੱਲਨੇ ਆ ਤਾਂ ਸਾਡਾ ਸਨਿਸਤਰਾ ਕਿੱਧਰ ਬਣੇਗਾ ਇਹ ਬਣੇਗਾ ਨਾ ਠੀਕ ਹੈ ਯਾਨੀ ਕਿ ਦੋਵਾਂ ਦਾ ਇੱਕ ਇੱਕ ਸਨਿਸਤਰਾ ਹੋਵੇ ਇਹ ਨੋਨ ਵਾ ਉਜ਼ਾਤਾ ਔਰ ਇਸਤੇਮਾਲ ਨਹੀਂ ਹੁੰਦਾ ਪਹਿਲਾਂ ਮਾਰਚਾ ਨਾਰਮਲ ਹੈ ਔਰ ਨਾਰਮਲੀ ਚੱਲਣ ਵਾਸਤੇ ਆਮ ਚੱਲਣ ਵਾਸਤੇ ਸਨਿਸਤਰਾ ਦਾ ਕੋਰਸ ਜਿਹੜਾ ਉਹ ਇਸਤੇਮਾਲ ਨਹੀਂ ਹੁੰਦਾ ਸਿਰਫ ਓਵਰਟੇਕ ਵਾਸਤੇ ਕੋਈ ਵੀ ਨੋਨੇ ਵੇਰੋ ਦਰੁਸਤ ਨਹੀਂ ਹੈ ਕਿ ਇਨ ਕੁਰਵਾ ਮੋੜ ਦੇ ਵਿੱਚ ਇਹ ਵਹੀਕਲ ਜਿਹੜੀਆਂ ਗੱਡੀਆਂ ਨੇ ਪੋਸਾ ਨੂੰ ਅਲਤਰੇ ਪਾਸਾ ਰਹੇ ਕ੍ਰਾਸ ਕਰ ਸਕਦੀਆਂ ਨੇ ਲਸਤਰੀਸ਼ਾ ਡਿਸਕੰਟੀਨੂਆ ਜਿਹੜਾ ਲਸਤਰੀਸ਼ਾ ਡਿਸਕੰਟੀਨੂਆ ਹੈ ਉਹਨੂੰ ਪਾਰ ਕਰ ਸਕਦੇ ਨੇ ਇਹ ਜਿਹੜੇ ਦੋ ਸਾਈਡ ਵਿੱਚ ਲੱਗੇ ਨੇ ਯਾਨੀ ਕਿ ਮੋੜਾਂ ਦੇ ਉੱਤੇ ਅਸੀਂ ਇਹਨਾਂ ਨੂੰ ਪਾਰ ਕਰ ਸਕਦੇ ਹਾਂ ਨੋ ਫਾਲਸੋ ਅਸੀਂ ਨਹੀਂ ਕਰ ਸਕਦੇ ਨੋਨੇ ਵੇਰੋ ਪੜਨੇ ਆ ਨੋਨੇ ਵੇਰੋ ਸਰੀਆ ਡਿਸਕੰਟੀਨੂਆ ਸੇਲ ਅਸਤਰਾ ਦਾ ਇਹ ਲਿਬਰਾ ਅਗਰ ਸੜਕ ਸਿੱਧੀ ਸਾਫ਼ ਹੈ ਨੋ ਫਾਲਸੋ ਅਸੀਂ ਸੜਕ ਨੂੰ ਕ੍ਰਾਸ ਨਹੀਂ ਕਰ ਸਕਦੇ ਭਾਵੇਂ ਕੁਝ ਵੀ ਹੋ ਜੇ ਜਿਹੜੀਆਂ ਲਾਈਨਾਂ ਕੰਟੀਨਿਊ ਨੇ ਉਹਨੂੰ ਕਦੀ ਅਸੀਂ ਪਾਰ ਨਹੀਂ ਕਰ ਸਕਦੇ ਚਾਹੇ ਮੋੜ ਹੋਵੇ ਚਾਹੇ ਜੰਪ ਹੋਵੇ ਚਾਹੇ ਪੋਲ ਹੋਵੇ ਜੋ ਵੀ ਸਰੀਸ਼ਾ ਕੰਟੀਨਿਊ ਨੂੰ ਅਸੀਂ ਕ੍ਰਾਸ ਨਹੀਂ ਕਰ ਸਕਦੇ ਇਹ ਕਾਨੂੰਨ ਹੈ ਨੋਨੇ ਵੇਰ ਦਰੁਸਤ ਨਹੀਂ ਹੈ ਕਿ ਦਰੁਸਤ ਨਹੀਂ ਹੈ ਇੱਕ ਹੋਰ ਕੁਝ ਆਇਆ ਗਏ ਇਹ ਨਲਤਰੇ ਮਜ਼ੀਦ ਕਈ ਚਿਕਨੋ ਮੋਟੋਰੀ ਜਿਹੜੀ ਮੋਟੋਵੇ ਪੋਸੋ ਨੂੰ ਚਿਰਕੁਲਾਰੇ ਚੱਲ ਸਕਦੀ ਹੈ ਸੁਲਾ ਕੋਰਸੀਆ ਜਿਸ ਇਸ ਤਰ੍ਹਾਂ ਇਨ ਕਾਜ਼ ਦੀ ਇੰਟੈਂਸੋ ਟ੍ਰੈਫਿਕੋ ਜਿਹੜੀ ਮੋਟੋ ਵੇ ਉਹ ਚੱਲ ਸਕਦੀ ਹੈ ਸੁਲਾ ਕੋਰਸੀਆ ਦੀ ਸਨਿਸਤਰਾ ਨੋ ਫਾਲਸੋ ਇਨ ਕਾਜ਼ ਦੀ ਟ੍ਰੈਫਿਕ ਇੰਟੈਂਸੋ ਸੂਰਤ ਬਣ ਜਾਏ ਜਦੋਂ ਜ਼ਿਆਦਾ ਟ੍ਰੈਫਿਕ ਦੀ ਸ਼ਦੀਦ ਟ੍ਰੈਫਿਕ ਦੀ ਅਸਾਂ ਕਿਹਾ ਪੜਿਆ ਸਨਿਸਤਰਾ ਤੇ ਕੋਈ ਵੀ ਨਹੀਂ ਚੱਲ ਸਕਦੀਆਂ ਟੁੱਟੀ ਗਈ ਕੋਈ ਅਸਾਂ ਪੜਿਆ ਸਾਰੀਆਂ ਗੱਡੀਆਂ ਚੱਲਣ ਦੀਆਂ ਦੀ ਨੋਰਮਾ ਅਲਾ ਕੋਰਸੀਆ ਦੀ ਇਸ ਤਰ੍ਹਾਂ ਸਨਿਸਤਰਾ ਅਸੀਂ ਕਦੋਂ ਇਸਤੇਮਾਲ ਕਰਾਂਗੇ ਓਵਰਟੇਕ ਵਾਸਤੇ ਤੇ ਮੋਟਰਸਾਈਕਲ ਚ ਗੱਡੀ ਕੋਈ ਸਨਿਸਤਰਾ ਨਹੀਂ ਚੱਲ ਸਕਦੀ ਠੀਕ ਹੈ ਇਸ ਗੱਲ ਕਰਕੇ ਵੀ ਨੋਨੇ ਵੇਰੋ ਅੱਛਾ ਸਤਰਾ ਦੇ ਅੱਸੇ ਕੁਰਸੀ ਹੁਣ ਆ ਗਏ ਨੇ ਸਤਰਾ ਦੇ ਸੇ ਕੁਰਸੀ ਤੇ ਸੇ ਕੁਰਸੀ ਕੀ ਹੋਣ ਦੇ ਸੀ ਇਹ ਵਿੱਚ ਸਤਰੀਸ਼ਾ ਡਿਸਕੰਟੀਨਿਊ ਆ ਠੀਕ ਹੈ ਜੀ ਆ ਜਿਹੜਾ ਇੱਕ ਟਰੈਕ ਦੋ ਟਰੈਕ ਤਰੇ ਟਰੈਕ ਇਸੇ ਤਰ੍ਹਾਂ ਇੱਧਰ ਇੱਕ ਟਰੈਕ ਦੋ ਟਰੈਕ ਤਰੇ ਟਰੈਕ ਸਿਰਫ ਇੱਧਰ ਨੂੰ ਜਾਣ ਵਾਲੇ ਨੇ ਠੀਕ ਹੈ ਜੀ ਇਹ ਕਹਿੰਦੇ ਨੇ ਇੱਧਰੋਂ ਆਉਣ ਵਾਲੇ ਨੇ ਠੀਕ ਹੈ ਤਰੇ ਜਾਣ ਵਾਲੇ ਤੇ ਤਰੇ ਆਉਣ ਵਾਲੇ ਹੁਣ ਇਹ ਕਿਸ ਤਰ੍ਹਾਂ ਅਸੀਂ ਯੂਜ਼ ਕਰਾਂਗੇ ਇਹ ਪੜ੍ਹਨੀਆਂ ਸੋ ਕਾਰੀ ਜਾਂ ਤੇ ਤਰੇ ਕੁਰਸੀ ਹੈ ਇਹ ਇੱਕ ਕਾਰੀ ਜਾਂ ਤੇ ਇਸ ਸਾਈਡ ਤੋਂ ਲੈ ਕੇ ਇੱਥੋਂ ਤੱਕ ਸਾਰਾ ਕਾਰੀ ਜਾਂ ਤਾਂ ਆਉਂਦਾ ਬਾਹਰ ਵਾਲੀ ਲਾਈਨ ਤੋਂ ਲੈ ਕੇ ਜਿਹੜੀ ਵਾਈਟ ਲਾਈਨ ਵਿਚਲੀਆਂ ਵਾਈਟ ਲਾਈਨਾਂ ਨੂੰ ਕਾਰੀ ਜਾਂ ਤੇ ਨਾਲ ਡਿਵਾਈਡ ਨਹੀਂ ਕਰਨਾ ਕਿਨਾਰੇ ਵਾਲੀ ਵਾਈਟ ਲਾਈਨ ਤੋਂ ਲੈ ਕੇ ਤੇ ਸਾਈਡ ਵਾਲੀ ਕਾਰੀ ਵਾਈਟ ਲਾਈਨ ਤੱਕ ਉਹਨੂੰ ਕੈਲਕੂਲੇਟ ਕਰੀ ਤੇ ਇੱਕ ਕਾਰੀ ਜਾਂ ਤਾਂ ਬਣਦਾ ਹਾਂ ਅਗਰ ਸੈਂਟਰ ਦੇ ਵਿੱਚ ਕੋਈ ਸਬਜ਼ ਲਾਈਨ ਹੋਵੇ ਤਾਂ ਫਿਰ ਕਾਰੀ ਜਾਂ ਤਾਂ ਡਿਵਾਈਡ ਹੋ ਜਾਂਦਾ ਠੀਕ ਹੈ ਜਿਸ ਤਰ੍ਹਾਂ ਥੱਲੇ ਆਏ ਆ ਇੱਕ ਮੈਂ ਪੜ੍ਹਨੇ ਆ ਸੀ ਬਾਅਦ ਚੋਂ ਸੋ ਕਾਰੀ ਜਾਂ ਤਾਂ ਅਤਰੇ ਕੋਰਸੀ ਹੈ ਜਿਹਦੇ ਕਾਰੀ ਉੱਤੇ ਕਾਰੀ ਜਾਂ ਤੇ ਉੱਤੇ ਤਰੇ ਟੋਕ ਟਰੈਕ ਹੋਣਦੇ ਤੇ ਸੈਂਸ ਦੀ ਮਾਰਚ ਆ ਹਰ ਤਰਫ ਯਾਨੀ ਕਿ ਦੋਨਾਂ ਤਰਫ ਤਰੇ ਤਰੇ ਟਰੈਕ ਹੋਣਦੇ ਕੋਮਨ ਫਿਗੂਰਾ ਜਿਸ ਤਰ੍ਹਾਂ ਫਿਗੂਰੇ ਵਿੱਚ ਤਰੇ ਇੱਧਰ ਤੇ ਤਰੇ ਉੱਤੇ ਇਹ ਵਹੀਕਲ ਜਿਹੜੀਆਂ ਗੱਡੀਆਂ ਨੇ ਆ ਮੋਟਰ ਇੰਜਨ ਵਾਲੀਆਂ ਦੇਵਨ ਉਹ ਲਾਜ਼ਮੀ ਦੀ ਨਰਮਾ ਕਾਨੂੰਨ ਦੇ ਮੁਤਾਬਕ ਫਿਰ ਕੋਰਰੇ ਚੱਲਣ ਦਾ ਕੋਰਸੀਆ ਪੀ ਲਿਬਰਾ ਆਦੇਸ ਤਰ੍ਹਾਂ ਸੈਂਪਰ ਜਿਸ ਤਰ੍ਹਾਂ ਕਿ ਗੱਡੀਆਂ ਚੱਲਦੀਆਂ ਜਿਸ ਤਰ੍ਹਾਂ ਪੜਿਆ ਹੈ ਲਿਆਲਤਰੇ ਦੂਏ ਕੋਰਸੀਏ ਵਾਨੋ ਇੰਤਜ਼ਾਰ ਤੇ ਫਿਰ ਇਲਸੋਰ ਪਾਸੋ ਜਿਹੜੇ ਦੂਸਰੇ ਦੋ ਦੋ ਟਰੈਕ ਨੇ ਓਵਰਟੇਕ ਵਾਸਤੇ ਯਾਨੀ ਕਿ ਇੱਥੇ ਅਸੀਂ ਨਾਰਮਲੀ ਚੱਲਣ ਦੇ ਇਹ ਦੋ ਟਰੈਕ ਜਿਹੜੇ ਨੇ ਅਸੀਂ ਇਸਤੇਮਾਲ ਕਰਨ ਦੇ ਓਵਰਟੇਕ ਵਾਸਤੇ ਇਸੇ ਤਰ੍ਹਾਂ ਇਸੇ ਅਸੀਂ ਇਹ ਨਾਰਮਲੀ ਇਸਤੇਮਾਲ ਕਰਨ ਦੇ ਇਹਦੇ ਵਿੱਚ ਆਉਣਾ ਓਵਰਟੇਕ ਵਾਸਤੇ ਤੇ ਇਹਦੇ ਵਿੱਚ ਆਉਣਾ ਤਾਂ ਓਵਰਟੇਕ ਕਰਨ ਵਾਸਤੇ ਠੀਕ ਹੈ ਯਾਨੀ ਕਿ ਜ਼ਿਆਦਾ ਟ੍ਰੈਫਿਕ ਹੋਵੇ ਤਾਂ ਫਿਰ ਓਵਰਟੇਕ ਕਰ ਸਕਦੇ ਹਾਂ ਯਾਨੀ ਕਿ ਤੁਸੀਂ ਇੱਥੇ ਤੋਂ ਚੱਲਦੇ ਹੋ ਇੱਥੇ ਵੀ ਗੱਡੀ ਹੈ ਤੁਸੀਂ ਕੀ ਕਰਨਾ ਇੱਥੇ ਆਉਣਾ ਇਹਦੇ ਮਗਰ ਆ ਗਏ ਹੁਣ ਤੁਸੀਂ ਫਿਰ
ਇੱਥੋਂ ਹੋ ਕੇ ਇਹਨੂੰ ਕ੍ਰਾਸ ਕਰਕੇ ਥੱਲੇ ਜਾਣਾ, ਯਾਨੀ ਕਿ ਓਵਰਟੇਕ ਕੀਤਾ ਦੋਵਾਂ ਨੂੰ।